बापू जी, साड़ी एक वीडियो सी गुरु मान्यो ग्रंथ, एक साडे श्रोता ने टहल सिंह जी उन्होंने पूछा है, सिख किसनू गुरु मन्ने, सिखां वास्ते गुरु कौन है, तो कुछ बापू जी इससे प्रकाश पा दो। देखो, गुरु जो शब्द है धर्म की भाषा विच या धर्म की दुनिया विच गुरु तो वड्डा कोई नहीं है। गुरु तो छोटा सतगुर है, गुर है, गुर सतगुर छोटा है गुरु तो। गुरु सब तो वड्डा है, बहुवचन है असल च यह। जिवें एक साडे पार्लीमेंट है जी, एक साडे मिनिस्टर है जी। बापू जी, मिनिस्टर पहला एम पी होंदा फिर मिनिस्टर बन जाता जी। बापू जी, जिहड़ा सतगुर है उहनूं आपां मिनिस्टर मन सकदे हां जी। बापू जी, जिहड़ा संतोखी है सत संतोखी है जी, माया दी जिहने भुख मिटाती जी, उहनूं असीं पार्लीमेंटेरियन समझ सकदे हां, कह सकते हैं जी। बापू जी, क्योंकि राज जिहड़ा करदा है वह मिनिस्टर ही करता है, कंट्रोल मिनिस्ट्री का होंगे ना कि पार्लीमेंटेरियन का होंगे। बिल्कुल ठीक है जी। तो उदो फिर उपर पूरी जड़ी कैबिनेट है या पूरी जड़ी पार्लीमेंट है जी बापू जी, उन्होंने जो इकाई मान लीए तो सारे नो, क्योंकि उ बना सकती है कानून नवे, उ पुराने कानूनों रद्द कर सकती है जी। बापू जी, वो सब तो बड़ी शक्ति वो है किसी देश की जी। बापू जी, साडे वास्ते जो परमेशर है वो गुरु नहीं है, गुर है जी। बापू जी, गुर या सतगुर, क्योंकि गुर परमेशर एको जान के है। जो गुर है पार्लीमेंटेरियन है उसे ने मिनिस्टर बन जाना, मिनिस्टर तो बन सकता। बिल्कुल ठीक है, चीफ मिनिस्टर भी बन सकता वो जी। बापू जी, इस करके जड़ी पूरी फरगीता को प्राइम मिनिस्टर है जी, कोई जरूरी नहीं सारी कैबिनेट उन्हें सहमत हो गई। ये है कि साढ़े संसार की गल जी, पर सचखंड दे विच सारे वो कदे भी उन्हें फुट नहीं पैंदी, सारे एक मत ने जी, सारयां दी उत्थे बराबर ने सारे उत्थे, ना कोई वड्डा हुंदा ना छोटा हुंदा, ना कोई मिनिस्टर हुंदा ना कोई प्राइम मिनिस्टर हुंदा ना कोई वड्डा, ना सारे बराबर ने उत्थे, इत्थे साडे बराबर नहीं है जी। बापू जी, साडे ना बराबरी है उत्थे नहीं ना बराबरी, सारे ही ज्यादा जिहड़ी सारयां दी इच्छा है जी बापू जी, संसार प्रति परमार्थ दी इच्छा है उन्हां दे अंदर, भला करन दी, साडे साडा भला ही सोचदे ने सारे उह जी। बापू जी, सारयां दी जिहड़ी इच्छा शक्ति कलैक्टिव इच्छा शक्ति है गुरु है, सतवचन बापू जी। ओ शब्द कहा होया उहनूं शब्द गुरु, ओ बिना करना तो सुनण वाला शब्द है जी बापू, जिहनूं भाणा भी कहा होया, हुकम भी कहा होया, वह गुरु है। वह करना शब्द गुरु, ये सवाल असल च सिद्धा ने किया सी जी गुरु नानक नूं, गुरु नानक नहीं मनदा कि आदमी गुरु हुंदा है, भगत कबीर जी ने रद्द करता सी पहला जी। बापू जी, कहिंदे ब्राह्मण गुरु है जगत का, संसार ने ब्राह्मण नूं गुरु मनिया है, पंडित नूं भगतन का गुर ना है, भगत है इनू ज्ञान का दाता भी नहीं मानते, टीचर भी नहीं मानते। गुर देखो, गुर ना है गुरु नहीं जी, गुर भगतन का गुर ना है, भगत उनका ज्ञान भी नहीं दे सकता है, ये देखो तो ज्ञान ही खोटा है, भगत ने तो इनू गुरु भी नहीं मनिया है। बिल्कुल सतो जी, हुण इत्थे आके ब्राह्मणदार भगत का डिफरेंस है विचारधारा का जी। ब्राह्मण ने अर्थाई है साडी गुरबाणी, उन्हें अपने उन्हें गुरु आदमी नु साबित कर लता, नानक नु गुरु बनाता उन्हें, फिर अपने हिसाब नाल उस नु मैनिपुलेट, जे वो आदमी नु गुरु नहीं बनाउंदा तो फिर आप गुरु किवें रहिंदा, तां ही हुण सारे पासे पंडिताई आ गई। हाँ, वो नानक नु जिन्हां ने गुरु बनाया है वो असल दे विच ब्राह्मण दे चेले ने,
अर्थाया काशी वालिया ने काशी मत ने उधर गोरखनाथ गुरु है नाथ भी नाथा का गुरु गोरखनाथ है गुरु गोरखनाथ जी बापू इधर ब्राह्मण गुरु है जगत का दो अड्डो अड्ड विचारधारा वाले हैं जेड़े तो वेद प्राण सिमरतियाँ पढ़ते हैं वह तो ब्राह्मण ने जी बापू जी पढ़ाई वाले ज्ञान वाले पास वह गुरु ने एक समाधि वाला गुरु है वह हैगा शिवजी तो चले ने जी बापू उहदा उत्तराधिकारी गोरख है नाथ संप्रदाय हाँ नाथ नाथ जी संप्रदाय है या योगी ने हाँ जी वो गुरु ने जी व्यक्ति गुरु नहीं हो सकता क्योंकि गुरु तो बड़ा तो फिर जे व्यक्ति गुरु हो गया फिर परमेश्वर तो कोई है ही नहीं क्योंकि व्यक्ति तो जे व्यक्ति गुरु हो गया गुरु तो बड़ा तो फिर कोई है ही नहीं जिथे व्यक्ति गुरु है वो साकत है जद हरनाकश कहता है भी मैं हाँ रब जले भी हरनाकश थले भी हरनाकश कहो उत्थे असीं कहने उन्हूं भी वो राक्ष है हाँ जे वो एडा वड्डा भगत उहदा मुंडा भगत है प्रहलाद भगत है उहदे नाल उहदा टकराउ उहनूं मंनदा नहीं मंनदा ना बाप नूं गुरु आदमी नूं व्यक्ति नूं व्यक्ति नूं रब नहीं मन्ने उहने उत्थों ही लै के परंपरा है अज वो गल असीं छड़ती रलाता समां जाण के शरारत कीती हुई है अज रामचंद्र नूं रब बनाता जी रामचंद्र कहिंदा भी असीं बनाता व्यक्ति नूं जी असीं जे रामचंद्र कहिंदा भी मेरी पूजा करो रब बणदा है तां इह भी हरनाकश दा ही प्यो है हरनाकश दी औलाद है भी रामचंद्र भी अर असीं उही हाँ जिहड़े उदों हरनाकश दे नाल सी ना बंदे जी बापू हरनाकश नूं बणाउण वाले इह राम नूं रब बणाउण वाले उही ने परमात्मा बणाउण वाले वैसे भी धार्मिक असली जिहड़ा परमात्मा हाँ उह तां कहिंदा उह क्यों छड़ता इन्हां ने ओंकार क्यों भुलाता शब्द गुरु भुलाता ओंकार छड्डो शब्द गुरु ओंकार है जी बापू ओंकार का एक मंदिर है जी बापू जी ओंकार का वैसे बार माया च मंदिर होंदा नहीं जी बापू ब्रह्म ज्ञानियों ने कोई नहीं मंदिर बनाया मंदिर ने मूर्ति पूजा वालों के जेडे ब्रह्म ज्ञानी ने वह कहते मन मंदिर तन बेस कलंदर मने मंदिर है उन्होंने तो मन के बिचे बसद है वो उन्होंने बाहर मंदिर की लौड़ ही नहीं जिते जाते ने मंदिर नाले उन्होंने इस करके ये जड़े अज गुरु बनाने वाले ने सिख नानक गुरु ये गुरु नानक तो मनदा नहीं है गुरु नानक सीधा जा सीधा ने पूछे कौन गुरु जी बापू किसका तू चेला वो कहने शब्द गुरु सुरत तुम चेला मेरा शब्द गुरु है कोई कबीर मेरा गुरु नहीं भगत कोई गुरु नहीं हाँ भगतों की बाणी मेरे को है मैं पढ़ी है समझिए ज्ञान उतों ही लै उन्हों का दिता हुआ जो अखर ज्ञान पे वो गुरु तो है मेरा जी ज्ञान क्यों ज्ञान चानण करता गुरु शब्द का जो लफजी मतलब है वो होंगे जो रोशनी अंधकार को मिटाकर जो रोशनी प्रकाश करता है वो गुरु होता है सत्य वचन मैं पूरी यानी नेरे नू चक दिंदा रोशनी कर दिंदा नेरे तो चानण कर दिंदा उन्हूं गुरु कहिंदे ने हुण कोई भी आदमी जे आके बह जाए देखा भला उत्थे रोशनी चक दे रोशनी नेरा चक दे चक दूगा नहीं चक सकदा ज्ञान ते इन्हां ने यह कहता गुरु नानक जी जमे कोठड़ी चानना हो गया क्यों झूठ बोलना सी बोलता गुरु बनाउण वास्ते जी इस सब जान बुझ के गुरमत नूं उल्टेरा पाउण वाली सारी साजिश दा हिस्सा है अज यही गल्लां सिख जिहड़े पढ़दे ने गुरबाणी च कुछ होर लिखिया होया जी आदमी व्यक्ति उस वास्ते उत्थे है नहीं पहली गल तां इह कि गुरु नानक जो है लैणा उहदा चेला आपां जे मन लईए दो मिनट वास्ते जी बापू जी लैणा तां कहिंदा नहीं नानक मेरा गुरु है लैणा तां कहिंदा मैं नानक हां तो जे लैणा नानक ते बाणी लिखदा नानक दे सिर दे हेठ फिर गुरु किवें होया नानक में गुरु होया वो तो बराबर हो गया बिल्कुल ठीक है इस करके इतने बराबर ने ना कोई छोटा ना कोई बड़ा सचखंड च भी वह बराबर ने सचखंड वो एंट्री है जोड़ा व्यक्ति गुरु नहीं मनता नहीं एंट्री वो नहीं
ਉਹਦਾ ਬੰਦੇ ਦਾ ਬੰਦਾ ਕਿਸੇ ਆਦਮੀ ਦਾ ਚੇਲਾ ਹੈ ਜੀ ਉੱਥੇ ਆਦਮੀ ਦੇ ਚੇਲੇ ਨੂੰ ਕੋਈ ਨਹੀਂ ਬਣਨ ਦਿੰਦਾ ਉਹ ਜਿਹੜਾ ਹੁਕਮ ਹੈ ਜਿਹੜਾ ਉਹਦੇ ਅਧੀਨ ਹੈ ਉਹਨੂੰ ਗੁਰੂ ਮੰਨਦਾ ਹੈ ਸੱਚਖੰਡ ਦੇ ਭਾਣੇ ਨੂੰ ਗੁਰੂ ਮੰਨਦਾ ਹੈ ਜਿਹਦੇ ਭਰਮ ਦਾ ਨਾਸ ਹੋ ਗਿਆ ਉਹ ਮੰਨਦਾ ਗੁਰਪ੍ਰਸਾਦ ਭਰਮ ਕਾ ਨਾਸ ਗੁਰਪ੍ਰਸਾਦ ਹੈ ਗੁਰ ਵੀ ਉਹ ਹੈ ਜਿਹਦੇ ਗਿਆਨ ਨਾਲ ਪ੍ਰਸਾਦ ਨਾਲ ਗਿਆਨ ਦੇ ਪ੍ਰਸਾਦ ਨਾਲ ਤੁਹਾਡੇ ਭਰਮ ਦਾ ਨਾਸ ਹੋ ਜਾਵੇ ਉਹ ਵੀ ਗੁਰ ਹੈ ਗੁਰੂ ਨਹੀਂ ਹੈ ਹੁਣ ਗੁਰਬਾਣੀ ਦਾ ਜੋ ਗਿਆਨ ਦਿੱਤਾ ਭਗਤਾਂ ਨੇ ਜੀ ਉਹ ਗੁਰਪ੍ਰਸਾਦ ਹੈ ਗੁਰਬਾਣੀ ਦੇ ਵਿੱਚ ਗੁਰਪ੍ਰਸਾਦ ਲਿਖਿਆ ਨਹੀਂ ਹੋਇਆ ਥੱਲੇ ਹਾਂ ਸ਼ੁਰੂ ਦੇ ਵਿੱਚ ਹੀ ਕਹਿੰਦੇ ਸ਼ੁਰੂ 'ਚ ਲਿਖਿਆ ਗੁਰਪ੍ਰਸਾਦ ਗੁਰਪ੍ਰਸਾਦ ਜਪ ਜੀ ਬਾਪੂ ਜੀ ਇਹ ਗੁਰਪ੍ਰਸਾਦ ਹੈ ਜਪਣਾ ਸਮਝਣਾ ਜਾਣਨਾ ਇਹ ਗੁਰਪ੍ਰਸਾਦ ਹੈ ਸਾਰਾ ਬਸ ਇਹਨਾਂ ਨੇ ਉਹ ਗਿਆਨ ਉਹ ਜਿਹੜਾ ਗੁਰਪ੍ਰਸਾਦ ਹੈ ਜੀ ਉਹਨੇ ਭਰਮ ਦਾ ਨਾਸ ਕਰਨਾ ਤੁਹਾਡਾ ਆਤਮਾ ਬਾਰੇ ਵੀ ਆਤਮਾ ਕੀ ਹੈ ਕਿੱਥੋਂ ਆਈ ਹੈ ਕਿੱਥੇ ਜਾਣਾ ਕਿਉਂ ਆਈ ਹੈ ਕਿਉਂ ਸੰਸਾਰ ਪੈਦਾ ਹੋਇਆ ਕਿਉਂ ਮਾਇਆ ਦੀ ਲੋੜ ਪਈ ਕਿੱਥੇ ਤੱਕ ਮਾਇਆ ਦੀ ਲੋੜ ਹੈ ਕਿੱਥੋਂ ਬਾਅਦ ਮਾਇਆ ਤੁਹਾਨੂੰ ਖਤਰਨਾਕ ਹੋ ਜਾਂਦੀ ਹੈ ਜਿਵੇਂ ਕਹਿੰਦੇ ਐਕਸੈਸ ਆਫ ਐਵਰੀਥਿੰਗ ਇਜ਼ ਬੈਡ ਇਜ਼ ਬੈਡ ਯੈਸ ਮਾਇਆ ਦੀ ਵੀ ਐਕਸੈਸ ਜਿਹੜੀ ਹੈਗੀ ਬੈਡ ਹੈ ਹੁਣ ਇੱਥੇ ਕਈ ਉਹ ਵੀ ਮੱਤ ਮਾਰ ਦਿੰਦੀ ਹੈ ਕਈ ਯੋਗੀ ਮਾਇਆ ਛੂੰਹਦੇ ਹੀ ਨਹੀਂ ਉਹ ਵੀ ਮਾੜੀ ਗੱਲ ਹੈ ਨਹੀਂ ਉਹ ਅਗਿਆਨਤਾ ਦੇਖੋ ਕੱਲ੍ਹ ਤਾਂ ਅਗਿਆਨਤਾ ਔਰ ਗਿਆਨ ਦੀ ਹੈ ਪੈਂਡੂਲਮ ਹੈ ਦੂਜੇ ਪਾਸੇ ਜੀ ਮਾਇਆ ਨੂੰ ਤਿਆਗਣ ਵਾਸਤੇ ਨਹੀਂ ਕਿਹਾ ਇਸ ਅਗਿਆਨਤਾ 'ਚ ਮਾਇਆ ਨਹੀਂ ਤਿਆਗਣੀ ਗਿਆਨ ਮਨੋ ਤਿਆਗਣੀ ਆ ਮਾਇਆ ਨਹੀਂ ਤਾਂ ਸਰੀਰ ਵੀ ਤੁਹਾਡਾ ਮਾਇਆ ਦਾ ਤਿਆਗੋਗੇ ਫਿਰ ਬਿਨਾਂ ਮਾਇਆ ਤੋਂ ਸਰੀਰ ਚੱਲੇਗਾ ਹੀ ਨਹੀਂ ਸਰੀਰ ਵੀ ਮਾਇਆ ਦਾ ਹੀ ਹੈ ਜੇ ਸਰੀਰ ਤਿਆਗ ਕੇ ਫਿਰ ਭਾਈ ਮਾਇਆ ਜਿਵੇਂ ਕਹਿੰਦੇ ਹੁੰਦੇ ਨਾ ਕੁਹਾੜੀ ਲੋਹੇ ਦੀ ਹੁੰਦੀ ਹੈ ਜੀ ਬਾਪੂ ਜੀ ਲੱਕੜ ਦੇ ਦਸਤੇ ਬਿਨਾਂ ਲੱਕੜ ਨਹੀਂ ਵੱਢੀ ਜਾ ਸਕਦੀ ਲੱਕੜ ਦਾ ਹੱਥਾਂ ਨਹੀਂ ਪਾਉਣਾ ਪੈਂਦਾ ਕੁਹਾੜੀ 'ਚ ਇਹ ਜਿਹੜੀ ਸਾਡੀ ਆਤਮਾ ਤਾਂ ਕੁਹਾੜੀ ਹੈ ਜਿਹੜੇ ਚਮੁੱਠਾ ਪਾਉਣਾ ਦਸਤਾ ਪਾਉਣਾ ਉਹ ਮਾਇਆ ਦਾ ਹੀ ਪੈਣਾ ਤਾਂ ਮਾਇਆ ਘੱਟ ਹੋਣੀ ਹੈ ਇਹ ਤਾਂ ਦਸਤ ਹੈ ਇਹਦਾ ਮੁੱਠਾ ਹੈ ਸਿਰਫ ਫੜਨ ਵਾਲਾ ਕੂੜ ਛੁਰਾ ਮੁੱਠਾ ਮੁਰਦਾਰ ਜਿਹੜਾ ਮਨ ਹੈ ਕੂੜ ਦਾ ਛੁਰਾ ਹੈ ਆ ਸਰੀਰ ਮੁੱਠਾ ਹੈ ਉਹਦਾ ਜੇ ਤਾਂ ਇਹ ਹੈ ਫਿਰ ਤਾਂ ਇਹ ਕਲਕਾਤੀ ਹੈ ਕਲਪਨਾ ਸਾਡੀ ਮਾਇਆ ਫਿਰ ਤਾਂ ਮਾਇਆ ਵੱਲ ਨੂੰ ਭੱਜਦਾ ਜੇ ਸੱਚ ਕੀ ਕਾਤੀ ਹੈ ਸੱਚ ਸਭ ਸਾਰ ਫਿਰ ਇਹ ਆਤਮਾ ਫਿਰ ਇਹਦੀ ਖੁਰਾਕੀ ਹੈ ਬ੍ਰਹਮ ਗਿਆਨੀ ਦਾ ਭੋਜਨ ਗਿਆਨ ਫਿਰ ਇਹ ਚੰਡੀ ਹੈ ਇੱਕ ਕਲਕਾਤੀ ਇੱਕ ਚੰਡੀ ਹੈ ਦੂਜੀ ਉਹ ਜਿਹੜੀ ਮਮਤਾ ਨੇ ਚੰਡੀ ਦਾ ਪਾਠ ਨਹੀਂ ਕੀਤਾ ਹਾਂਜੀ ਕਿਉਂ ਕੀਤਾ ਉਹਨੂੰ ਸਮਝ ਹੈ ਉਹ ਚਾਰ ਵੇਦਾਂ ਵਾਲੇ ਨੇ ਉਹ ਰਾਵਣ ਦੀ ਔਲਾਦ ਹੈ ਉਹ ਸਾਰੇ ਉਹ ਰਾਵਣ ਦਾ ਵੇਦਾ ਗਿਆ ਥਾ ਚਾਰਾਂ ਦਾ ਰਾਮ ਚੰਦਰ ਵੇਦ ਦੇ ਖਿਲਾਫ ਹੈ ਰਾਮ ਚੰਦਰ ਮੰਨਦਾ ਹੈ ਵੀ ਰਾਵਣ ਜਿਹੜਾ ਵੇਦਾ ਗਿਆ ਥਾ ਇਹ ਤਾਂ ਕੋਈ ਸਿੱਖਿਆ ਲੈ ਲੈ ਲਛਮਣ ਨੂੰ ਕਹਿੰਦਾ ਨਹੀਂ ਫਿਰ ਰਾਮ ਚੰਦਰ ਤਾਂ ਅਗਿਆਨੀ ਹੋਇਆ ਅਗਿਆਨੀ ਹੋਇਆ ਨਾ ਉਹਦੇ ਮੁਕਾਬਲੇ 'ਚ ਅਗਿਆਨੀ ਨੂੰ ਇਹ ਗੁਰੂ ਬਣਾਉਂਦੇ ਨੇ ਰੱਬ ਬਣਾਈ ਜਾਂਦੇ ਨੇ ਜਿਹੜੇ ਬੰਦੇ ਨੂੰ ਕਿਸੇ ਗੁਰੂ ਦੀ ਲੋੜ ਹੈ ਵਿਸ਼ਿਸ਼ਟ ਮੁਨੀ ਦੀ ਲੋੜ ਹੈ ਉਹ ਗੁਰੂ ਹੈ ਉਹਦਾ ਉਹਨੂੰ ਇਹ ਕਹਿੰਦੇ ਨੇ ਪਰਮਾਤਮਾ ਇਹਦਾ ਮਤਲਬ ਹੈ ਤਾਂ ਭਗਤ ਕਹਿੰਦੇ ਹਿੰਦੂ ਅੰਨਾ ਤੁਰਕੂ ਕਾਣਾ ਇਹ ਤਾਂ ਬਿਲਕੁਲ ਅੰਨੇ ਨੇ ਇਹ ਤਾਂ ਅੰਨੇ ਨੇ ਉਹ ਵਿਸ਼ਿਸ਼ਟ ਮੁਨੀ ਹੈ ਜਿਹਦੇ ਖਾਤਰ ਗਿਰਧਰ ਕਵੀ ਰਾਏ ਦੀ ਕੁੰਡਲੀ ਹੈ ਅਸੀਂ ਪੜ੍ਹੀ ਹੈ ਸਾਹਿਤ ਵਿੱਚ ਹਿੰਦੀ ਸਾਹਿਤ ਵਿੱਚ ਕਿਤਾਬਾਂ 'ਚ ਉਹ ਕਹਿੰਦਾ ਮੁਨੀ ਵਿਸ਼ਿਸ਼ਟ ਸੇ ਪੰਡਿਤ ਗਿਆਨੀ ਪੰਡਿਤ ਕਹਿ ਰਿਹਾ ਮੁਨੀ ਵਿਸ਼ਿਸ਼ਟ ਨੂੰ ਬ੍ਰਾਹਮਣ ਨਹੀਂ ਕਹਿ ਰਿਹਾ ਪੰਡਿਤ ਮੁਨੀ ਵਿਸ਼ਿਸ਼ਟ ਸੇ ਪੰਡਿਤ ਗਿਆਨੀ ਸੋਧ ਕੇ ਲਗਨ ਧਰੀ ਸੀਤਾ ਦੀ ਲਗਨ ਫੇਰਿਆਂ ਦੀ ਵਿਸ਼ਿਸ਼ਟ ਨੇ ਧਰੀ ਸੀ ਜੀ ਸੋਧ ਕੇ ਧਰੀ ਨੂੰ ਮੁਨੀ ਵਿਸ਼ਿਸ਼ਟ ਸੇ ਪੰਡਿਤ ਗਿਆਨੀ ਸੋਧ ਕੇ ਲਗਨ ਧਰੀ ਸੀਤਾ ਹਰਣ ਮਰਨ ਦਸ਼ਰਥ ਕੋ ਬਨਵੇਂ ਵਿਪਤੀ ਪੜੀ ਫਿਰ ਇਹ ਕਿਉਂ ਹੋਇਆ ਇਹਦਾ ਮਤਲਬ ਉਹ ਵੀ ਅਗਿਆਨੀ ਹੈ ਵਿਸ਼ਿਸ਼ਟ ਇਹ ਤਾਂ ਗੁਰੂ ਅਗਿਆਨੀ ਹੈ ਉਹ ਚੇਲਾ ਕੀ ਹੋਊ ਬਨ ਸੀਤਾ ਕੋ ਹਰ ਲੈ ਜਾਓ ਰਾਵਣ ਇੱਥੇ ਨਹੀਂ ਬਸ ਕਹਿੰਦਾ ਸੀਤਾ ਨੂੰ ਰਾਵਣ ਲੈ ਗਿਆ ਹਰ ਕੇ ਚੋਰੀ ਕਰਕੇ ਨਹੀਂ ਕਿਹਾ ਹਰ ਕੇ ਲੈ ਗਿਆ ਆਪਣੇ ਮਗਰ ਲਾ ਕੇ ਲੈ ਗਿਆ ਕਈ ਕਬੀਰ ਬੁੱਧ ਹਰ ਲਈ ਮੇਰੀ
ਉਹਦੀ ਵਿਚਾਰਧਾਰਾ ਸੀਤਾ ਦੀ ਹੋਰ ਹੈ, ਉਹਦੀ ਵਿਚਾਰਧਾਰਾ ਜਨਕ ਵਾਲੀ ਹੈ, ਵੇਦ ਵਾਲੀ ਵਿਚਾਰਧਾਰਾ। ਉੱਥੇ ਉਹਨੇ ਆਪਣੀ ਮਾਤਾ ਸ਼ਕਤੀ ਬਣਾ ਕੇ ਰੱਖਿਆ, ਰਾਵਣ ਨੇ ਆਪਣੇ ਘਰ ਵਾਲੀ ਨਹੀਂ ਬਣਾਈ, ਅਸ਼ੋਕ ਵਾਟਿਕਾ ਦੇ ਵਿੱਚ ਬੈਠੇ ਜੀ, ਉਹ ਇੱਜ਼ਤ ਨਾਲ ਰੱਖੀ ਉਹਨਾਂ ਨੇ, ਉਹਨੂੰ ਪਤਾ ਸਤੀ ਹੈ, ਸਮਝਦਾ ਹੋ ਇਹ ਗੱਲ ਨੂੰ, ਪਰ ਉਹਦੀ ਵਿਚਾਰਧਾਰਾ ਨਹੀਂ ਰਲੀ। ਇਹਨੇ ਕਰ ਲਿਆ ਕਿ ਫਿਰ ਨਹੀਂ ਰੱਖੀ ਰਾਮਚੰਦਰ ਨੇ, ਕਿਉਂ ਵਿਚਾਰਧਾਰਾ ਨਹੀਂ ਸੀ ਉਹ ਗੱਲ ਹੈ, ਵਿਚਾਰਧਾਰਾ ਦੀ ਇਹ ਗੱਲਾਂ ਸਭ ਲਕੋਲੀਆਂ ਇਹਨਾਂ ਨੇ ਬੇਈਮਾਨਾਂ ਨੇ, ਗੱਲ ਤਾਂ ਉਹਦੀ ਵਿਚਾਰਧਾਰਾ ਹੋਰ ਹੈ। ਉਹ ਵਿਚਾਰਧਾਰਾ ਫਿਰ ਉਹ ਵਾਲਮੀਕ ਦੀ ਹੈ, ਉੱਥੇ ਗਈ ਫਿਰ ਉਹ, ਉਹਨੂੰ ਉੱਥੇ ਛੱਡਿਆ। ਉੱਥੇ ਦੋ ਬੱਚੇ ਨੇ, ਉਹਨਾਂ ਨੇ ਵਾਲਮੀਕ ਨੇ ਉਹਨਾਂ ਨੂੰ ਪੜ੍ਹਾਇਆ, ਉਹਨਾਂ ਨੇ ਇਹਨਾਂ ਦਾ ਘੋੜਾ ਫੜਿਆ, ਉੱਥੇ ਹਰਾਇਆ ਭਾਈਆਂ ਨੂੰ ਸਾਰਿਆਂ ਨੂੰ, ਉਹ ਵੀ ਗਿਆਨ ਨਾਲ ਹੀ ਹਰਾਇਆ ਆਪਣੇ, ਗਿਆਨ ਦੀ ਲੜਾਈ ਹੋਈ ਆ ਉੱਥੇ, ਕੋਈ ਜੰਗੀ ਥੋੜ੍ਹੀ ਸੀ, ਗਿਆਨ ਚਰਚਾ ਨਾ ਹੋਈ, ਉਹ ਹਰਾਤੀ ਵਿਚਾਰਧਾਰਾ ਉਹਨਾਂ ਨੇ ਲਵ ਔਰ ਕੁਛ ਨੇ ਜੀ। ਅਯੁੱਧਿਆ ਨਹੀਂ ਆਏ ਉੱਥੇ, ਉੱਧਰ ਰਹੇ ਨੇ ਫਿਰ ਬਾਅਦ 'ਚ, ਕਿਉਂ ਅਯੁੱਧਿਆ ਵਿੱਚ ਵਿਚਾਰਧਾਰਾ ਨਹੀਂ ਸੀ ਰਲਦੀ ਉਹਨਾਂ ਦੀ। ਇੱਕ ਸਿਰਫ ਮਿਸਾਲ ਹੈ ਸਾਡੇ ਕੋਲ ਜੀ, ਧਰਮ ਦੀ ਦੁਨੀਆਂ 'ਚ ਅਸ਼ਮੇਧ ਯੱਗ ਕੀਤਾ ਹੋਵੇ ਜੀ, ਜਿਹਨੇ ਕੀਤਾ ਹੋਵੇ ਉਹੀ ਹਾਰਿਆ ਹੋਵੇ, ਉਹ ਰਾਮਚੰਦਰ ਹੈ, ਹੋਰ ਕੋਈ ਅਸ਼ਮੇਧ ਨਹੀਂ ਹਾਰਿਆ। ਪਾਂਡਵਾਂ ਨੇ ਅਸ਼ਮੇਧ ਯੱਗ ਕੀਤਾ, ਕਿਸੇ ਨੇ ਘੋੜਾ ਨਹੀਂ ਫੜਿਆ ਜੀ, ਇਹਨਾਂ ਦਾ ਘੋੜਾ ਫੜਿਆ ਇਹੀ ਹਾਰੇ ਜੀ, ਰਾਮਚੰਦਰ ਇਹ ਹਾਰਿਆ। ਜਿਹਨੇ ਹਰਾਇਆ ਉਹਦਾ ਨਾਂ ਨਹੀਂ, ਜਿਹੜਾ ਹਾਰ ਗਿਆ ਉਹਨੂੰ ਰੱਬ ਮੰਨਦੇ ਨੇ, ਉਹਦੇ ਮੰਦਰ ਬਣਾਈ ਬੈਠੇ ਨੇ। ਜਿਹਨੇ ਹਰਾਇਆ ਉਹ ਵੱਡਾ ਹੋਇਆ, ਕਿ ਜਿਹੜਾ ਹਾਰਿਆ ਉਹ ਵੱਡਾ ਹੋਇਆ, ਵੇਦ ਵੱਡਾ ਹੋਇਆ ਉਹਨੇ ਹਰਾਇਆ ਜੀ। ਹਾਰਨ ਵਾਲੇ ਪਾਸੇ ਨੇ ਇਹ, ਸੀਤਾ ਦੀ ਵਿਚਾਰਧਾਰਾ ਵੇਦ ਵਾਲੀ ਹੈ, ਵੇਦ ਵਾਲੀ ਹੈ, ਉੱਥੇ ਹੀ ਅੰਮ੍ਰਿਤ ਸਰੋਵਰ ਹੈ ਹੁਣ, ਉੱਥੇ ਹੀ ਗੁਰੂਆਂ ਨੇ ਸਰੋਵਰ ਬਣਾਇਆ ਸੀ ਉਸ ਏਰੀਏ 'ਚ ਅੰਮ੍ਰਿਤਸਰ, ਜਿੱਥੇ ਵਾਲਮੀਕ ਰਹਿੰਦਾ ਸੀ, ਉੱਥੋਂ ਹੀ ਇਹ ਵਿਚਾਰਧਾਰਾ ਫਿਰ ਉੱਠ ਕੇ ਆਈ ਹੈ। ਉਹੀ ਇੱਕ ਪਾਸੇ ਇਹਨਾਂ ਦਾ ਰਾਮ ਸਿਮਰਤ ਸ਼ਾਸਤਰ ਨੇ, ਇੱਕ ਪਾਸੇ ਗੁਰਮਤਿ ਦੀ ਵਿਚਾਰਧਾਰਾ ਵੇਦ ਬਾਣੀ ਹੈ। ਅਸਲ 'ਚ ਟਕਰਾਅ ਹੈ ਵੇਦਾਂ ਦਾ ਔਰ ਸਿਮਰਤ ਸ਼ਾਸਤਰ ਦਾ। ਆਰ ਐੱਸ ਐੱਸ ਸਿਮਰਤ ਸ਼ਾਸਤਰ ਦੇ ਹਮਾਇਤਦਾਰ ਹੈ ਜੀ, ਸਿਮਰਤੀਆਂ ਦੀ। ਉਹਨਾਂ ਨੇ ਬਣਾਏ ਨੇ ਚਾਰ ਵਰਣ ਮਨੁਵਾਦੀਆਂ ਨੇ ਜੀ, ਗੁਰਮਤਿ ਹੈ ਚਾਰ ਵਰਣਾਂ ਦੇ ਖਿਲਾਫ ਹੈ, ਪਰ ਲੜਾਈ ਇਸ ਗੱਲ ਦੀ ਹੈ ਵਿਚਾਰਧਾਰਾ ਦੀ। ਪਰ ਹੁਣ ਗੁਰਮਤਿ ਦੇ ਵਿੱਚ ਗੁਰਮਤਿ ਇੱਕ ਮੰਨਦੀ ਹੈ, ਸਾਨੂੰ ਬਰਾਬਰ ਮੰਨਦੀ ਹੈ, ਉਹ ਮੰਨਦੇ ਨਹੀਂ, ਲੜਾਈ ਤਾਂ ਇਸ ਗੱਲ ਦੀ ਹੈ, ਹੁਣ ਵੀ ਉਹੀ ਹੈ। ਹੁਣ ਇੰਡੀਆ ਲੈਵਲ ਦੇ ਉੱਤੇ ਜੇ ਇੱਕ ਪਾਸੇ ਆਰ ਐੱਸ ਐੱਸ, ਇੱਕ ਪਾਸੇ ਸਾਰੇ ਧਰਮ ਜਿਹੜੇ ਵੇਦ ਨੂੰ ਮੰਨਣ ਵਾਲੇ ਨੇ, ਮੁਸਲਮਾਨ ਤਾਂ ਹੈ ਉਹ ਨਾਲ, ਉਹ ਤਾਂ ਕਾਣਾ ਕਿਹਾ ਹੋਇਆ ਇੱਕ ਅੱਖ ਹੈਗੀ ਉਹਨਾਂ ਦੀ, ਇੱਕ ਅੱਖ ਵਾਲੇ ਨੂੰ ਵੀ ਉਹੀ ਦਿੰਦਾ ਜੋ ਦੋ ਅੱਖ ਵਾਲਿਆਂ ਨੂੰ ਦਿੰਦਾ, ਜਿਹਦੇ ਇੱਕ ਅੱਖ ਹੈ ਉਹਨੂੰ ਵੀ ਹਰਾ ਰੰਗ ਹਰਾ ਹੀ ਦਿੰਦਾ, ਨੀਲਾ ਨੀਲਾ ਹੀ ਦਿੰਦਾ ਜੀ, ਚਿੱਟਾ ਚਿੱਟਾ ਹੀ ਦਿੰਦਾ, ਘੋੜਾ ਘੋੜਾ ਹੀ ਦਿੰਦਾ, ਦੋ ਅੱਖਾਂ ਵਾਲੇ ਨੂੰ ਵੀ ਘੋੜਾ ਘੋੜਾ ਹੀ ਦਿੰਦਾ, ਉਹ ਤਾਂ ਕੋਈ ਫਰਕ ਨਹੀਂ ਬਹੁਤਾ। ਪਰ ਜਿਹੜਾ ਅੰਨਾ ਉਹ ਉੱਥੇ ਫਰਕ ਹੈ, ਹਿੰਦੂ ਤਾਂ ਅੰਨਾ ਲਿਖਿਆ ਗੁਰਬਾਣੀ ਨੇ, ਕਬੀਰ ਨੇ ਲਿਖਿਆ, ਹਿੰਦੂ ਉਹਨਾਂ ਤੋਂ ਗੁਰੂਆਂ ਨੇ ਤਾਂ ਲਿਖਿਆ ਨਹੀਂ। ਜੇ ਮੰਨਦੇ ਹੋ ਤੁਸੀਂ ਮਹਾਨ ਸੰਤ ਹੈ ਅਤੇ ਨਾਮਦੇਵ ਇਹ ਦੋ ਨੇ ਜੀ, ਨਾ ਨਾਮਦੇਵ ਨੇ ਹਿੰਦੂ ਉਹਨਾਂ ਲਿਖਿਆ, ਹਿੰਦੂ ਪੂਜਾ ਦਿਓਹਰਾ, ਕਹਿੰਦਾ ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਨਾ ਦਿਓਹਰਾ ਨਾ ਮਸੀਤ। ਬਿਲਕੁਲ ਠੀਕ ਹੈ, ਇਹ ਗੱਲ ਹੈ ਵਿਚਾਰਧਾਰਾ ਦੀ। ਇਹ ਲੋਕ ਜਿਹੜੇ ਗੁਰੂ ਮੰਨਣ ਵਾਲੇ ਨੇ ਬੰਦੇ ਨੂੰ, ਇਹ ਰੱਬ ਨੂੰ ਨਹੀਂ ਮੰਨਦੇ, ਅਸਲੀ ਪਰਮੇਸ਼ਰ ਨੂੰ ਇੱਕ ਓਂਕਾਰ ਨੂੰ ਨਹੀਂ ਮੰਨਦੇ, ਇਹ ਤਾਂ ਸੰਸਾਰੀ ਲੋਕ ਨੇ, ਮਾਇਆ ਇਹਨਾਂ ਦੀ, ਮਾਇਆ ਕੌਣ ਬੜਾ, ਮਾਇਆ ਬੜਿਆਈ, ਇਹਨਾਂ ਵਾਸਤੇ ਸਭ ਕੁਛ ਮਾਇਆ ਹੈ। ਜਿਹੜੇ ਮਾਇਆ ਵਾਲੇ ਹੁੰਦੇ ਨੇ ਉਹ ਝੂਠ ਨਾਲ ਜੁੜੇ ਹੁੰਦੇ ਨੇ, ਝੂਠ ਨਾਲ ਜੋੜਦੇ ਨੇ। ਸਰੀਰ ਕੀ ਹੈ? ਝੂਠ। ਮੂਰਤੀ ਕੀ ਹੈ? ਪੱਥਰ ਜੀ, ਝੂਠ। ਮੂਰਤੀ ਇਹਨਾਂ ਦੀ ਤਾਂ ਦੁੱਧ ਵੀ ਜਾਂਦੀ ਹੈ, ਤਾਂ ਗਣੇਸ਼ ਦੁੱਧ ਵੀ ਪਿਲਾ ਦਿੰਦੇ ਨੇ, ਗਣੇਸ਼ ਮੇਰਾ ਝੂਠ, ਬੱਚੇ ਵੀ ਨਹੀਂ ਮੰਨਦੇ, ਇੱਦਾਂ ਹੀ ਕਰਦੇ ਨੇ, ਇੱਦਾਂ ਹੀ ਕਰਦੇ ਰਹਿੰਦੇ ਨੇ। ਇਹਨਾਂ ਨੂੰ ਕੋਈ ਸ਼ਰਮ ਹਿਆ ਹੀ ਨਹੀਂ, ਇਹਨਾਂ ਨੂੰ ਨਹੀਂ ਕੋਈ ਸ਼ਰਮ ਹਿਆ ਹੈ ਵੀ ਅਸੀਂ ਝੂਠੇ ਹੋ ਜਾਵਾਂਗੇ। ਉਹ ਸਭ ਉੱਤੋਂ ਗਾਹਾਂ ਲੰਘ ਜਾਂਦੇ ਹੁੰਦੇ ਨੇ ਲੋਕ। ਸੋਈ ਗੁਰਸਿੱਖਾਂ ਵਾਸਤੇ ਜੀ ਬਾਪੂ ਜੀ, ਵਾਈਟ ਗਿਆਨ ਗੁਰੂ ਹੈ। ਕਿਹੜਾ ਗਿਆਨ ਗੁਰੂ ਹੈ? ਜਿਹੜਾ ਭਰਮ ਦਾ ਨਾਸ਼ ਕਰ ਦੇਵੇ,
ਭਰਮ ਦਾ ਨਾਸ ਕਰੇ ਉਹ ਗਿਆਨ ਗੁਰੂ ਹੈ। ਆਤਮ ਗਿਆਨ ਉਹ ਗੁਰੂ ਹੈ। ਗਿਆਨ ਗੁਰੂ ਆਤਮ ਉਪਦੇਸੋ, ਆਤਮਾ ਦਾ ਉਪਦੇਸ਼ ਦਿੰਦਾ ਜਿਹੜਾ, ਆਤਮ ਗਿਆਨ ਦਿੰਦਾ ਉਹ ਗਿਆਨ ਗੁਰੂ ਹੈ। ਦਸਮ ਪਾਤਸ਼ਾਹ ਆਤਮ ਗਿਆਨ ਗੁਰੂ ਆਤਮ ਉਪਦੇਸੋ, ਨਾਮ ਵਿਭੂਤ ਲਗਾਓ, ਨਾਮ ਦੀ ਵਿਭੂਤੀ ਲਾਓ, ਪਾਥੀਆਂ ਦੀ ਸੁਆਹ ਨਾ ਮਲੋ। ਜੋਗੀਆਂ ਨੂੰ ਕਿਹਾ ਹੋਇਆ ਧੂਣਾ ਜਾਲ ਕੇ ਨਾ ਲੱਕੜਾਂ ਦਾ ਉਹ ਸੁਆਹ ਨਾ ਮਲੋ, ਗਿਆਨ ਦੀ ਨਾਮ ਦਾ ਇਸ਼ਨਾਨ, ਨਾਮ ਦਾ ਨਾਲੇ ਇਸ਼ਨਾਨ ਕਰੋ। ਨਾਮ ਨਾਲੇ ਜਿਹੜਾ ਮਨ ਹੈ ਉਹਦੀ ਮੈਲ ਲੈਣੀ ਹੈ, ਗਿਆਨ ਨਾਲੇ ਦੀ ਮੈਲ ਲੈਣੀ ਹੈ, ਅਗਿਆਨਤਾ ਦੂਰ ਹੋਣੀ ਹੈ। ਇਹ ਗੱਲ ਗੁਰਮਤਿ ਦੀ ਹੈ। ਇਹ ਲੁਕੋ ਕੇ ਹੋਰੇ ਕੁਛ ਪ੍ਰਚਾਰ ਕਰਦੇ ਨੇ ਗੁਰਦੁਆਰੇ ਵਾਲੇ, ਨਾਲੇ ਮੰਨ ਗਏ ਹੁਣ ਵੀ ਪ੍ਰਚਾਰ ਸਾਡਾ ਗਲਤ ਹੈ, ਠੀਕ ਫਿਰ ਵੀ ਨਹੀਂ ਕਰਦੇ। ਕਿਉਂ? ਫਿਰ ਉਹ ਮਾਇਆ ਨਹੀਂ ਆਉਂਦੀ, ਚੜਾਵਾ ਨਹੀਂ ਆਉਂਦਾ।